ਅਗਰ ਮੈਂ ਅਲਫਾਜ਼ ਚੁਣਨੇ ਸ਼ੁਰੂ ਕਰਾਂਗਾ ਕਰਨਾ ਚਾਹਾਂ ਤਾਂ ਬੜਾ ਮੁਸ਼ਕਲ ਕੰਮ ਹੈ ਕਿਉਂਕਿ ਇਹ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹਕੂਮਤ ਪਾਕਿਸਤਾਨ ਅਵੈਕਿਊ ਟਰੱਸਟ ਪ੍ਰਾਪਰਟੀ ਬੋਰਡ ਜਿਹੜਾ ਫੈਸਲਾ ਗੁਰਤਾਮਾਂ ਦੇ ਬਾਰੇ 'ਚ ਲੈ ਰਹੇ ਹਨ ਉਹ ਸਲਾਹਨਯੋਗ ਹੈ ਹਰ ਸਿੱਖ ਦੀ ਇਹ ਦਿਲੀ ਖੁਆਇਸ਼ ਹੁੰਦੀ ਹੈ ਕਿ ਜਿਹੜੇ ਇਤਿਹਾਸਕ ਗੁਰਦੁਆਰੇ ਹਨ ਉਹ ਵੱਧ ਤੋਂ ਵੱਧ ਖੁੱਲ੍ਹੇ ਹੋਣ ਅਤੇ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਨ ਹੋਣ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਤਾਰੀਖੀ ਗੁਰਦੁਆਰੇ ਇਤਿਹਾਸਕ ਗੁਰਦੁਆਰੇ ਜਿਹੜੇ ਸਾਰੇ ਨਹੀਂ ਖੁੱਲ੍ਹ ਸਕੇ ਉਹਦਾ ਕਾਰਨ ਇੱਕ ਤਾਂ ਇਹ ਹੈ ਕਿ ਸਾਡੀ ਗਿਣਤੀ ਪਾਕਿਸਤਾਨ ਦੇ ਵਿੱਚ ਬਹੁਤ ਘੱਟ ਹੈ ਲੇਕਿਨ ਇਹਦੇ ਬਾਵਜੂਦ ਗੌਰਮੈਂਟ ਆਫ ਪਾਕਿਸਤਾਨ ਸਿੱਖਾਂ ਦੇ ਜਿਹੜੇ ਇਤਿਹਾਸਕ ਗੁਰਦੁਆਰੇ ਜਿਹੜੇ ਫੰਕਸ਼ਨਲ ਨੇ ਉਹਨਾਂ ਦਾ ਤਾਂ ਦੇਖਭਾਲ ਬਹੁਤ ਹੀ ਆਲਾ ਕਿਸਮ ਦਾ ਹੋ ਰਿਹਾ ਜਿਹੜੀ ਸਾਡੀ ਗੌਰਮੈਂਟ ਆਈ ਹੈ ਇੱਕ ਇਹਨਾਂ ਦੀ ਸੋਚ ਹੈ ਕਿ ਜਿਹੜੇ ਗੁਰਦੁਆਰੇ ਫੰਕਸ਼ਨਲ ਨਹੀਂ ਹਨ ਜਿਹੜੇ ਗੁਰਦੁਆਰੇ ਬੰਦ ਪਏ ਨੇ ਜਾਂ ਜਿਨ੍ਹਾਂ ਦੀ ਬੇਹੁਰਮਤੀ ਹੋ ਰਹੀ ਹੈ ਟਹਿਟੇਰੀ ਹੋ ਰਹੀ ਹੈ ਉਸ ਨੂੰ ਬਚਾਉਣ ਵਾਸਤੇ ਇਹ ਇੱਕ ਸਾਡਾ ਵਿਰਸਾ ਹੈ ਗੌਰਮੈਂਟ ਆਫ ਪਾਕਿਸਤਾਨ ਅਵੈਕਿਊ ਟਰੱਸਟ ਪ੍ਰਾਪਰਟੀ ਬੋਰਡ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਵਾਰੀ ਵਾਰੀ ਇਸ ਗੁਰਤਾਮਾ ਨੂੰ ਖੋਲ੍ਹ ਰਹੇ ਨੇ ਇਹ ਬੜਾ ਸਲਾਹਣਯੋਗ ਹੈ ਅਸੀਂ ਸਿੱਖ ਕੌਮ ਇਹਨੂੰ ਬੜੀ ਅੱਛੀ ਨਜ਼ਰ ਨਾਲ ਦੇਖਦੇ ਹਾਂ ਕਿਉਂਕਿ ਅਸੀਂ ਜਦੋਂ ਬਾਹਰ ਜਾਂਦੇ ਹਾਂ ਉੱਥੇ ਗੁਰਦੁਆਰਿਆਂ ਦੀ ਹਾਲਤ ਦੇਖਦੇ ਸਾਂ ਅੱਜ ਤੋਂ 20 ਸਾਲ ਪਹਿਲੇ ਅਸੀਂ ਮੰਗ ਕਰਦੇ ਸਾਂ ਕਿ ਸਾਡੇ ਗੁਰਤਾਮਾ ਦੀ ਹਾਲਤ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਲੇਕਿਨ ਹੁਣ ਮੈਂ ਦਾਅਵੇ ਨਾਲ ਕਹਿੰਦਾ ਜਿਨ੍ਹਾਂ ਲੋਕਾਂ ਨੇ ਅੱਜ ਤੋਂ 20 ਸਾਲ ਪਹਿਲੇ ਗੁਰਦੁਆਰਾ ਜਨਮ ਸਥਾਨ ਗੁਰਦੁਆਰਾ ਪੰਜਾ ਸਾਹਿਬ ਗੁਰਦੁਆਰਾ ਰੋੜੀ ਸਾਹਿਬ ਗੁਰਦੁਆਰਾ ਕਰਤਾਰਪੁਰ ਸਾਹਿਬ ਕੋਈ ਵੀ ਇਤਿਹਾਸਕ ਗੁਰਤਾਮ ਜਿਨ੍ਹਾਂ ਨੇ 20 ਸਾਲ ਪਹਿਲੇ ਦਰਸ਼ਨ ਕੀਤੇ ਸਨ ਮੈਂ ਬੜੇ ਵਸੂਕ ਨਾਲ ਕਹਿੰਦਾ ਬੜੀ ਯਕੀਨ ਦੇ ਨਾਲ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਗੁਰਦੁਆਰਿਆਂ ਦੇ ਵਿੱਚ ਕਿਸੇ ਹੋਰ ਕੰਟਰੀ ਦੇ ਵਿੱਚ ਸਪੀਡ ਨਾਲ ਤਰੱਕੀ ਹੁੰਦੀ ਹੈ ਮੇਰਾ ਖਿਆਲ ਹੈ ਉਸ ਤੋਂ ਦੁੱਗਣੀ ਤਰੱਕੀ ਸਾਡੇ ਇਹਨਾਂ ਗੁਰਤਾਮਾਂ ਦੇ ਵਿੱਚ ਹੋਈ ਹੈ ਸੋ ਇਹ ਚੀਜ਼ਾਂ ਸਲਾਹਣਯੋਗ ਨੇ ਕਿਉਂਕਿ ਇਹ ਕੁਛ ਮੁਲਕਾਂ ਦੇ ਵਿੱਚ ਪ੍ਰੋਪੇਗੰਡਾ ਇਹ ਕ੍ਰੀਏਟ ਕੀਤਾ ਜਾਂਦਾ ਹੈ ਕਿ ਪਾਕਿਸਤਾਨ ਦੇ ਵਿੱਚ ਘੱਟ ਗਿਣਤੀ ਦੇ ਲੋਕਾਂ ਨੂੰ ਮੈਨੋਰਟੀਜ਼ ਨੂੰ ਆਪਣੇ ਹਕੂਕ ਹਾਸਲ ਨਹੀਂ ਹੈ ਲੇਕਿਨ ਮੈਂ ਇਹ ਦੱਸਦਿਆਂ ਹੋਏ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਮੈਂ ਪ੍ਰਾਊਡ ਫੀਲ ਕਰਦਾ ਕਿ ਪਾਕਿਸਤਾਨ ਖਾਸ ਕਰ ਮੈਨੋਰਟੀ ਵਾਸਤੇ ਔਰ ਖਾਸ ਕਰ ਸਿੱਖਾਂ ਵਾਸਤੇ ਇੱਕ ਜੰਨਤ ਦੀ ਅਹਿਮੀਅਤ ਰੱਖਦਾ ਹੈ ਕਿਉਂਕਿ ਸਾਡਾ ਮੱਕਾ ਮਦੀਨਾ ਗੁਰੂ ਨਾਨਕ ਦਾ ਘਰ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ ਅਤੇ ਇੱਥੇ ਹੀ ਉਹਨਾਂ ਦੀ ਜੋਤੀ ਜੋਤ ਸਮਾਨ ਹੋਈ ਹੈ ਇਸ ਤੋਂ ਵੱਡਾ ਸਥਾਨ ਇੱਕ ਸਿੱਖ ਕੌਮ ਵਾਸਤੇ ਕਿੱਥੋਂ ਹੋ ਸਕਦਾ ਹੈ ਸੋ ਮੈਂ ਇਹ ਬੜਾ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਇਸ ਪਵਿੱਤਰ ਅਸਥਾਨ ਨੂੰ ਖੋਲ੍ਹਣ ਦੇ ਵਿੱਚ ਹੁਣ 72 ਸਾਲ ਭਾਵੇਂ ਲੱਗ ਗਏ ਨੇ ਲੇਕਿਨ ਇਹ ਬੜੀ ਖੁਸ਼ਾਇੰਦ ਗੱਲ ਹੈ ਬੜੀ ਸਲਾਹਣਯੋਗ ਗੱਲ ਹੈ ਕਿ ਸਾਡੇ ਗੁਰਤਾਮ ਰੋਜ਼ ਬਰੋਜ਼ ਜਿਹੜੇ ਆਪਰੇਸ਼ਨਲ ਨੇ ਉਹਨਾਂ ਨੂੰ ਤਾਂ ਹੋਰ ਅੱਛਾ ਬਣਾਇਆ ਜਾ ਰਿਹਾ ਲੇਕਿਨ ਜਿਹੜੇ ਬੰਦ ਨੇ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਸੰਗਤਾਂ ਵਾਸਤੇ ਇੱਕ ਵਕਤ ਆਏਗਾ ਜਿਸ ਹਾਲਤ ਦੇ ਵਿੱਚ ਅੱਜ ਨਨਕਾਣਾ ਸਾਹਿਬ ਪੰਜਾ ਸਾਹਿਬ ਜਾਂ ਸਾਡਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ ਇੰਨਾ ਅੱਛਾ ਕੰਮ ਹੋ ਰਿਹਾ ਸੰਗਤਾਂ ਵਾਸਤੇ ਖੋਲ੍ਹਿਆ ਜਾ ਰਿਹਾ ਇਹ ਉਹਦੇ ਮੁਕਾਬਲੇ ਦੇ ਵਿੱਚ ਅਨਕਰੀਬ ਗੁਰੂ ਮਹਾਰਾਜ ਦੀ ਕਿਰਪਾ ਨਾਲ ਜੇ ਸੰਗਤਾਂ ਦੀਆਂ ਅਸੀਸਾਂ ਹੋਣਗੀਆਂ ਇਹ ਗੁਰਦੁਆਰੇ ਵੀ ਉਸੇ ਹੀ ਮਿਆਰ ਦੇ ਹੋਣ ਛੋੜਿਆ ਗਿਆ ਹੈ ਥੋੜੇ ਦਰਸ਼ਨ ਵਿਧਾਰ ਅਤੇ ਸੇਵਾ ਸੰਭਾਲ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ 72 ਸਾਲ ਬਾਅਦ ਜੋ ਇਹ ਗੁਰਦੁਆਰਾ ਖੁੱਲ੍ਹਾ ਗਿਆ ਮੈਂ ਇਸ ਮੌਕੇ ਪੇ ਹਕੂਮਤ ਪਾਕਿਸਤਾਨ ਕਾ ਅਵੈਕਿਊ ਟਰੱਸਟ ਪ੍ਰਾਪਰਟੀ ਬੋਰਡ ਕਾ ਔਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਾ ਤਹਿ ਦਿਲ ਸੇ ਸ਼ੁਕਰੀਆ ਅਦਾ ਕਰਤਾ ਹੂੰ ਮੇਰੇ ਪਾਸ ਉਹ ਅਲਫਾਜ਼ ਨਹੀਂ ਹੈ ਕਿ ਮੈਂ ਉਸਮੇ ਬਿਆਨ ਕਰ ਸਕੂੰ ਇਹ 72 ਸਾਲ ਬਾਅਦ ਇਹ ਗੁਰਦੁਆਰਾ ਖੋਲ੍ਹ ਦਿਆ ਗਿਆ ਇਹ ਇੱਕ ਹਿਸਟੋਰੀਕਲ ਔਰ ਇੱਕ ਤਾਰੀਖੀ ਗੁਰਦੁਆਰਾ ਹੈ ਔਰ ਮੈਂ ਇਹ ਸਮਝਦਾ ਹੂੰ ਕਿ 550ਵਾਂ ਜੋ ਬਾਬਾ ਗੁਰੂ ਨਾਨਕ ਕਾ ਜਨਮ ਦਿਨ ਆ ਰਿਹਾ ਹੈ ਪਾਕਿਸਤਾਨ ਗੌਰਮੈਂਟ ਸਿੱਖ ਕਮਿਊਨਿਟੀ ਕੋ ਜੋ ਹੈ ਗਿਫਟ ਪੇ ਗਿਫਟ ਦੇ ਰਹੇ ਪਹਿਲੇ ਜੋ ਹੈ ਕੋਰੀਡੋਰ ਸਾਹਿਬ ਔਰ ਅੱਜ ਜੋ ਹੈ ਇਹ ਗੁਰਦੁਆਰਾ ਤੋ ਅੱਜ ਕਾ ਜੋ ਲਮਹਾ ਹੈ ਜੋ ਦਿਨ ਹੈ ਸਿੱਖ ਕੌਮ ਕੇ ਲੀਏ ਬਹੁਤ ਹੀ ਖੁਸ਼ੀ ਕਾ ਮੌਕਾ ਹੈ ਔਰ ਮੈਂ ਇਸ ਮੌਕੇ ਪੇ ਫਿਰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਔਰ ਪਾਕਿਸਤਾਨ ਗੌਰਮੈਂਟ ਕਾ ਸ਼ੁਕਰੀਆ ਅਦਾ ਕਰਤਾ ਹੂੰ ਵੈਸੇ ਤਾਂ ਬਹੁਤ ਸਾਰੇ ਗੁਰਦੁਆਰੇ ਖੋਲ੍ਹੇ ਗਏ ਨੇ ਸਿੱਖ ਪੰਥ ਵਾਸਤੇ ਪਰ ਇਹ ਸਤਿਗੁਰੂ ਮਹਾਰਾਜ ਜੀ ਦਾ ਅਸਥਾਨ ਉਹ ਇਤਿਹਾਸਿਕ ਅਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਪਹੁੰਚੇ ਹਨ
ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਤੇ ਕਿ ਯਹਾਂ ਪੇ ਪੀਨੇ ਕਾ ਪਾਣੀ ਕੋਈ ਸਾਫ਼ ਨਹੀਂ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਨਕੋ ਇੱਕ ਪੱਥਰ ਹਟਾ ਕੇ ਪੀਨੇ ਕਾ ਪਾਣੀ ਸਾਫ਼ ਮੁਹੱਈਆ ਕਰਦੇ ਹੈ। ਜੈਸੇ ਇੱਕ ਆਮ ਬੰਦੇ ਕਾ ਘਰ ਅਗਰ ਕਾਬਜ਼ ਹੋ ਜਾਏ 10 ਸਾਲ ਸੇ, ਔਰ 10 ਸਾਲ ਕੇ ਬਾਅਦ ਉਸਕੋ ਅਚਾਨਕ ਸੇ ਫੋਨ ਆ ਜਾਏ ਕਿ ਤੁਹਾਡਾ ਘਰ ਹਮ ਖਾਲੀ ਕਰੇ ਜਾਓ, ਤਾਂ ਉਸ ਬੰਦੇ ਕੇ ਤਾਸਰਾਤ ਕਿਆ ਹੋਂਗੇ? ਵਹੀ ਤਾਸਰਾਤ ਆਜ ਸਿੱਖ ਕਮਿਊਨਿਟੀ ਕੀ ਪੂਰੀ ਵਰਲਡ ਮੇ ਜੋ ਨਜ਼ਰ ਆ ਰਹਾ ਹੈ ਹਮੇ ਹਮੇ ਕਿ ਸਾਰੀ ਸੰਗਤ ਬਹੁਤ ਖੁਸ਼ ਹੈ, ਔਰ ਇਸਕੇ ਹਮ ਬਹੁਤ ਧੰਨਵਾਦ ਦੀਏ PM ਇਮਰਾਨ ਖਾਨ ਸਾਹਿਬ ਕੇ ਕਿ ਜਿਨ੍ਹੋਂਨੇ ਯੇ 72 ਸਾਲਾਂ ਬਾਅਦ ਹਮਾਰਾ ਪਾਵਨ ਪਵਿੱਤਰ ਅਸਾਂ ਇਤਿਹਾਸਕ ਅਸਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਾ ਸਾਰੀ ਸਿੱਖ ਕਮਿਊਨਿਟੀ ਵਾਸਤੇ ਖੋਲਿਆ ਹੈ, ਅਸੀਂ ਬਹੁਤ ਬਹੁਤ ਧੰਨਵਾਦ ਦੀਆਂ ਜੀ। रहीम जी, मैं वैक्यू ट्रस्ट प्रॉपर्टी बोर्ड गवर्नमेंट ऑफ पाकिस्तान को रिप्रेजेंट कर रहा हूँ। सिख कम्युनिटी से भी हमारे साथ नुमाइंदे मौजूद हैं। ये पाकिस्तान की जो पाकिस्तान गवर्नमेंट की पॉलिसी है रिलीजियस टूरिज्म की प्रमोशन के लिए, ये 550वां गुरपुरब आ रहा है बाबा गुरु नानक देव जी का, उसमें गवर्नमेंट ऑफ पाकिस्तान सिख कम्युनिटी के लिए और बाकी माइनॉरिटीज़ के लिए बहुत सारे काम कर रही है। उन कामों में से ही ये एक काम है, करतारपुर कॉरिडोर खुलने जा रहा है। गुरुद्वारा चौहा साहब जो है बाबा गुरु नानक देव जी के साथ डायरेक्टली एसोसिएटेड है, हिस्टोरिकल इसकी इम्पोर्टेंस है और 550वें गुरपुरब के हवाले से इसकी बहुत ज़्यादा इम्पोर्टेंस है। इस वजह से गवर्नमेंट ऑफ पाकिस्तान ने सिख कम्युनिटी को बहुत सारे तोहफ़ों के साथ साथ इसका तोहफा दिया है।